ਤੁਸੀਂ ਸੁਣ ਰਹੇ ਹੋ ਪੁਰਤਗਾਲ ਪੰਜਾਬੀ ਰੇਡੀਓ। ਆਪਾਂ ਗੱਲ ਕਰਾਂਗੇ ਹੜਤਾਲ ਦੀ, ਰੀਨਿਊ ਬਾਰੇ ਅਤੇ ਪਾਰਲੀਮੈਂਟ ਵਿੱਚ ਕੀ ਚੱਲ ਰਿਹਾ ਹੈ। ਪਹਿਲਾਂ ਗੱਲ ਕਰਦੇ ਹਾਂ ਕਿ ਬਹੁਤ ਸਾਰੀਆਂ ਟੁੱਟਵੀਆਂ ਹੜਤਾਲਾਂ ਹੋ ਰਹੀਆਂ ਹਨ। ਵੀਰ ਆਪਣੀ ਆਪਣੀ ਥਾਂ 'ਤੇ ਕੋਸ਼ਿਸ਼ ਕਰ ਰਹੇ ਹਨ, ਪਰ ਜੇ ਇੱਕ ਹੜਤਾਲ ਕੀਤੀ ਜਾਵੇ ਤਾਂ ਉਸ ਦਾ ਅਸਰ ਵਧੀਆ ਦੇਖਣ ਨੂੰ ਹੋਵੇਗਾ। ਹੁਣ ਸਾਰੇ ਇਹ ਸੋਚ ਰਹੇ ਨੇ ਕਿ ਵੱਡੀ ਹੜਤਾਲ ਦੀ ਕਾਲ ਕਦੋਂ ਆਵੇਗੀ। ਆਪਣੇ ਬਹੁਤ ਸਾਰੇ ਸੁਹਿਰਦ ਵੀਰ ਇਸ ਲਈ ਇਕੱਠੇ ਹੋਏ ਨੇ। 3 ਜੂਨ ਨੂੰ ਆਪਣੇ ਵੀਰ ਪਾਰਲੀਮੈਂਟ ਵਿੱਚ ਮੀਟਿੰਗ ਕਰਨ ਲਈ ਜਾ ਰਹੇ ਹਨ। ਵੀਰਾਂ ਦੇ ਦੱਸਣ ਮੁਤਾਬਕ ਬਲੋਕੋ ਇਸ਼ਕੇਰਦਾ ਦੀ MP ਮਾਰੀਆਨਾ ਨੂੰ ਮਿਲਿਆ ਜਾਵੇਗਾ। ਵੀਰਾਂ ਵੱਲੋਂ ਬਣਾਏ ਗਏ ਪਲਾਨ ਵਿੱਚ ਸਾਰਾ ਕੁਝ ਐਕਸਪਲੇਨ ਕੀਤਾ ਜਾਵੇਗਾ। ਉਹਦੇ ਵਿੱਚ ਵੀਰਾਂ ਵੱਲੋਂ ਸਿਸ, ਕਾਰਡ ਰੀਨਿਊ, ਕੰਟਰੀ ਆਊਟ ਅਤੇ ਬਦਲ ਰਹੇ ਕਾਨੂੰਨਾਂ ਬਾਰੇ ਗੱਲ ਕੀਤੀ ਜਾਵੇਗੀ। MP ਨਾਲ ਮੀਟਿੰਗ ਹੋਣ ਤੋਂ ਬਾਅਦ ਇਸ ਗੱਲ 'ਤੇ ਵਿਚਾਰ ਕੀਤਾ ਜਾਵੇਗਾ ਕਿ ਹੜਤਾਲ ਕਿਸ ਦਿਨ ਕੀਤੀ ਜਾਵੇਗੀ, ਹੜਤਾਲ ਦੀ ਰੂਪਰੇਖਾ ਕਿਸ ਤਰ੍ਹਾਂ ਦੀ ਹੋਵੇਗੀ। ਇਹ ਸਾਰੀ ਪਲੈਨਿੰਗ ਕੀਤੀ ਜਾਵੇਗੀ। ਫਿਲਹਾਲ ਆਪਾਂ ਕੀ ਕਰੀਏ? ਆਪਾਂ ਸਾਰੇ ਉਡੀਕ ਕਰੀਏ ਕਿ ਉਹ ਵੀਰ ਆਪਾਂ ਨੂੰ ਕੀ ਪ੍ਰੋਗਰਾਮ ਦਿੰਦੇ ਨੇ। ਸਾਰੇ ਉਹਨਾਂ ਵੀਰਾਂ ਦੀ ਸਪੋਰਟ ਕਰੀਏ। ਇੱਕ ਦੋ ਗੱਲਾਂ ਦਾ ਆਪਾਂ ਖਿਆਲ ਰੱਖੀਏ। ਕੋਈ ਵੀ ਨਫ਼ਰਤ ਭਰੀ ਵੀਡੀਓ ਕਿਸੇ ਦੇ ਖਿਲਾਫ ਨਾ ਪਾਓ। ਕੁਝ ਕੁ ਲੋਕ ਹੈਗੇ ਨੇ ਜੋ ਅਜੇ ਵੀ ਵੀਡੀਓ ਪਾਉਣ ਤੋਂ ਨਹੀਂ ਮੁੜ ਰਹੇ। ਉਹਨਾਂ ਨੂੰ ਬੇਨਤੀ ਹੈ ਕਿ ਗੱਲ ਅੱਗੇ ਵੱਧ ਗਈ ਹੈ। ਇਹਨਾਂ ਚੀਜ਼ਾਂ ਨੂੰ ਬੰਦ ਕਰੀਏ ਅਤੇ ਆਪਣੇ ਜਿਹੜੇ ਵੀਰ ਇਸ ਕਾਰਜ ਨੂੰ ਅੱਗੇ ਤੋਰ ਰਹੇ ਹਨ ਉਹਨਾਂ ਦੀ ਸਪੋਰਟ ਕਰੀਏ। ਰੀਨਿਊ ਬਾਰੇ ਗੱਲ ਕਰੀਏ ਤਾਂ ਕਿਸੇ ਵੀ ਟਾਈਮ ਏਮਾ ਵੱਲੋਂ ਰੀਨਿਊ ਸਿਸਟਮ ਓਪਨ ਕੀਤਾ ਜਾ ਸਕਦਾ ਹੈ। ਏਮਾ ਵੱਲੋਂ 2 ਤਰ੍ਹਾਂ ਦਾ ਸਿਸਟਮ ਓਪਨ ਕੀਤਾ ਜਾਵੇਗਾ। ਇੱਕ ਉਹਨਾਂ ਲਈ ਜਿਨ੍ਹਾਂ ਦੇ ਕਾਰਡ 30 ਜੂਨ ਤੋਂ ਪਹਿਲਾਂ ਖਤਮ ਹੋਏ ਹਨ। ਇੱਕ ਸਿਸਟਮ ਖੋਲ੍ਹਿਆ ਜਾਵੇਗਾ ਜਿਨ੍ਹਾਂ ਦੇ ਕਾਰਡ 1 ਜੁਲਾਈ ਤੋਂ ਬਾਅਦ ਖਤਮ ਹੋਏ ਹਨ। ਇਹ ਸਿਸਟਮ ਕਿੱਦਾਂ ਦਾ ਹੋਵੇਗਾ ਇਸ ਬਾਰੇ ਅਜੇ ਕੋਈ ਜਾਣਕਾਰੀ ਨਹੀਂ, ਪਰ ਜਿਨ੍ਹਾਂ ਦੇ ਕਾਰਡ ਖਤਮ ਹੋਏ ਹਨ ਉਹ ਏਮਾ ਵਾਲੇ ਪੋਰਟਲ 'ਤੇ ਜ਼ਰੂਰ ਨਜ਼ਰ ਰੱਖੋ। ਜਿਹੜੀ ਇਸ ਵਾਰ ਰੀਨਿਊ ਬਾਰੇ ਇੱਕ ਵੱਡੀ ਗੱਲ ਹੈ ਉਹ ਧਿਆਨ ਨਾਲ ਸੁਣ ਲਓ। ਜਦੋਂ ਤੁਸੀਂ ਰੀਨਿਊ ਲਈ ਫੀਸ ਅਤੇ ਪੇਪਰ ਜਮ੍ਹਾਂ ਕਰਾ ਦਿਓਗੇ, ਜਿਹੜੀ ਤੁਹਾਨੂੰ ਰਸੀਦ ਮਿਲੇਗੀ, ਜਿਹਨੂੰ ਆਪਾਂ ਫਿੰਗਰਾਂ ਵਾਲਾ ਪੇਪਰ ਕਹਿੰਦੇ ਹਾਂ, ਉਹ 6 ਮਹੀਨੇ ਤੱਕ ਵੈਲਿਡ ਰਹੇਗਾ। ਉਹ ਪੇਪਰ ਤੁਹਾਡੇ ਕੋਲ ਹਰ ਵੇਲੇ ਹੋਣਾ ਜ਼ਰੂਰੀ ਹੈ। ਜੇਕਰ ਕਿਤੇ ਵੀ ਤੁਹਾਨੂੰ ਚੈੱਕ ਕੀਤਾ ਜਾਵੇਗਾ ਤਾਂ ਤੁਸੀਂ ਉਹ ਪੇਪਰ ਦਿਖਾਓਗੇ। ਜੇਕਰ ਤੁਹਾਡੇ ਕੋਲ ਉਹ ਪੇਪਰ ਨਹੀਂ ਹੋਵੇਗਾ ਤਾਂ ਤੁਸੀਂ ਇਲੀਗਲ ਮੰਨੇ ਜਾਓਗੇ। ਇਸ ਤੋਂ ਇਹ ਅੰਦਾਜ਼ਾ ਲਾਇਆ ਜਾ ਸਕਦਾ ਹੈ ਕਿ ਆਉਣ ਵਾਲੇ ਦਿਨਾਂ ਵਿੱਚ ਚੈਕਿੰਗ ਵੱਡੇ ਪੱਧਰ 'ਤੇ ਹੋਵੇਗੀ। ਇਮੀਗ੍ਰੇਸ਼ਨ ਸੈਕਟਰੀ ਵੱਲੋਂ ਇਹ ਜਾਣਕਾਰੀ ਦਿੱਤੀ ਗਈ ਹੈ ਕਿ ਸਰਕਾਰ ਅੱਗੇ ਵੱਡਾ ਚੈਲੰਜ ਹੈ ਕਾਰਡ ਰੀਨਿਊ ਕਰਨਾ। 15 ਅਕਤੂਬਰ ਤੱਕ 4 ਲੱਖ ਦੇ ਕਰੀਬ ਕਾਰਡ ਰੀਨਿਊ ਕਰਨੇ ਹਨ ਅਤੇ ਆਉਣ ਵਾਲੇ 2 ਮਹੀਨਿਆਂ ਵਿੱਚ ਭਾਰੀ ਮਾਤਰਾ ਵਿੱਚ ਲੋਕਾਂ ਦੇ ਕਾਰਡ ਖਤਮ ਹੋਣਗੇ। ਇਹ ਇਮੀਗ੍ਰੇਸ਼ਨ ਸੈਕਟਰੀ ਹਨ ਜਿਨ੍ਹਾਂ ਨੇ ਪਿਛਲੇ ਹਫ਼ਤੇ ਮਾਰੀਆਨਾ ਨਾਲ ਡਿਬੇਟ ਵਿੱਚ ਇਹ ਗੱਲ ਆਖੀ ਸੀ ਕਿ ਇਮੀਗ੍ਰਾਂਟਸ ਨੂੰ ਪੁਰਤਗਾਲ ਵਿੱਚ ਕੰਮ ਕਰਨ ਲਈ ਪੁਰਤਗਾਲੀ ਨਾਗਰਿਕਤਾ ਦੀ ਕੀ ਲੋੜ ਹੈ। ਇਸ ਲਈ ਸਮਾਂ ਵਧਾ ਕੇ 7 ਅਤੇ 10 ਸਾਲ ਕੀਤਾ ਜਾ ਰਿਹਾ ਹੈ। ਸਾਰੇ ਵੀਰਾਂ ਅਤੇ ਭੈਣਾਂ ਨੂੰ ਬੇਨਤੀ ਹੈ, ਜਿਨ੍ਹਾਂ ਦੇ ਕਾਰਡ ਖਤਮ ਹੋਣ ਵਾਲੇ ਹਨ, ਆਪਣੇ ਪੇਪਰ ਰੈਡੀ ਕਰਕੇ ਰੱਖੋ ਅਤੇ ਫੀਸ ਪੇ ਕਰਨ ਲਈ ਪੈਸੇ ਕੋਲ ਰੱਖੋ। ਬਹੁਤ ਸਾਰੀਆਂ ਦੁਕਾਨਾਂ ਅਤੇ ਰੈਸਟੋਰੈਂਟਾਂ 'ਤੇ ਕੰਟਰੋਲ ਕੀਤੇ ਜਾ ਰਹੇ ਹਨ। ਜਿਨ੍ਹਾਂ ਆਪਣੇ ਵੀਰਾਂ ਦੇ ਬਿਜ਼ਨਸ ਹਨ, ਜ਼ਰੂਰ ਧਿਆਨ ਰੱਖੋ। ਇਸ ਬਾਰੇ ਡਿਟੇਲ ਵਿੱਚ ਜਾਣਕਾਰੀ ਦਿੱਤੀ ਸੀ। ਲਿੰਕ ਉੱਪਰ ਸ਼ੋਅ ਹੋ ਰਿਹਾ ਹੈ, ਖੋਲ੍ਹ ਕੇ ਜ਼ਰੂਰ ਸੁਣ ਲਓ। ਜਾਣਕਾਰੀ ਵਿੱਚ ਵਾਧਾ ਹੋ ਜਾਵੇਗਾ। ਇਸ ਨਾਲ ਤੁਸੀਂ ਬੇਮਤਲਬ ਦੇ ਜੁਰਮਾਨਿਆਂ ਤੋਂ ਬਚ ਸਕੋਗੇ। ਸਿਰਫ ਬਿਜ਼ਨਸ ਵਾਲੇ ਨਹੀਂ, ਟੈਕਸੀ ਵਾਲੇ, ਉਬਰ ਈਟ ਅਤੇ ਗਲੋਵੋ ਵਾਲੇ ਜੋ ਵੀ ਆਪਣਾ ਕੰਮ ਕਰਦੇ ਨੇ, ਸਾਰੇ ਹੀ ਹਰੇਕ ਤਰ੍ਹਾਂ ਨਾਲ ਅਵੇਅਰ ਰਹੋ। ਕੰਟਰੋਲ ਹਰ ਤਰ੍ਹਾਂ ਦੇ ਹੋ ਰਹੇ ਹਨ ਅਤੇ ਅੱਗੇ ਵੀ ਹੋਣਗੇ। ਇਹਨਾਂ ਗੱਲਾਂ ਦਾ ਮਤਲਬ ਤੁਹਾਨੂੰ ਡਰਾਉਣਾ ਨਹੀਂ, ਬਲਕਿ ਤੁਹਾਨੂੰ ਅਵੇਅਰ ਕਰਨਾ ਹੈ। ਸਾਰੇ ਧਿਆਨ ਰੱਖੋ। ਲਿਬਰੇ ਪਾਰਟੀ ਅਤੇ ਬਲੋਕੋ ਇਸ਼ਕੇਰਦਾ ਸਰਕਾਰ ਦੀਆਂ ਪਾਲਿਸੀਆਂ ਨਾਲ ਸਹਿਮਤ ਨਹੀਂ ਹਨ। ਮਾਰੀਆਨਾ ਵੱਲੋਂ ਪ੍ਰਪੋਜ਼ਲ ਲਿਆਂਦਾ ਗਿਆ ਹੈ ਕਿ ਜਿਹੜੀ ਪੁਰਤਗਾਲ ਵਿੱਚ ਬੱਚਾ ਜੰਮਣ 'ਤੇ ਨੈਸ਼ਨੈਲਿਟੀ ਮਿਲਣ ਵਾਲਾ ਕਾਨੂੰਨ ਹੈ, ਉਸ ਨੂੰ ਨਾ ਬਦਲਿਆ ਜਾਵੇ। ਪਹਿਲਾਂ ਜਦੋਂ ਪੁਰਤਗਾਲ ਵਿੱਚ ਬੱਚਾ ਜੰਮਦਾ ਸੀ ਤਾਂ ਮਾਂ ਜਾਂ ਪਿਓ ਜੇਕਰ 1 ਸਾਲ ਤੋਂ ਪੁਰਤਗਾਲ ਵਿੱਚ ਕੰਮ ਕਰ ਰਹੇ ਹੁੰਦੇ ਸੀ
ਜਾਂ ਕਈ ਵਾਰ 12 ਟੈਕਸ ਤੋਂ ਬਾਅਦ ਉਹਨਾਂ ਦੇ ਬੱਚੇ ਨੂੰ ਨੈਸ਼ਨੈਲਿਟੀ ਦੇ ਦਿੱਤੀ ਜਾਂਦੀ ਸੀ, ਪਰ ਹੁਣ ਇਸ ਦਾ ਟਾਈਮ ਵਧਾ ਕੇ 3 ਸਾਲ ਕੀਤਾ ਜਾ ਰਿਹਾ ਹੈ। ਦੂਜਾ, ਉਹਨਾਂ ਨੇ ਮੰਗ ਕੀਤੀ ਹੈ ਕਿ ਗੋਲਡਨ ਵੀਜ਼ੇ ਨੂੰ ਬੰਦ ਕਰ ਦਿੱਤਾ ਜਾਵੇ, ਜਿਸ ਰਾਹੀਂ ਤੁਸੀਂ ਪੁਰਤਗਾਲ ਵਿੱਚ ਇਨਵੈਸਟਮੈਂਟ ਕਰਦੇ ਹੋ ਅਤੇ 14-15 ਦਿਨ ਪੁਰਤਗਾਲ ਵਿੱਚ ਰਹਿੰਦੇ ਹੋ ਅਤੇ ਤੁਹਾਨੂੰ ਕਾਰਡ ਮਿਲ ਜਾਂਦਾ ਹੈ ਅਤੇ 3 ਸਾਲ ਬਾਅਦ ਨੈਸ਼ਨੈਲਿਟੀ ਮਿਲ ਜਾਂਦੀ ਹੈ। ਇਸ ਰਾਹੀਂ ਬਹੁਤ ਸਾਰੇ ਕ੍ਰਿਮੀਨਲ ਪੁਰਤਗਾਲ ਦੀ ਨੈਸ਼ਨੈਲਿਟੀ ਲੈ ਗਏ ਹਨ। ਇਹ ਗੱਲ ਉਹਨਾਂ ਨੇ ਪਾਰਲੀਮੈਂਟ ਵਿੱਚ ਵੀ ਆਖੀ ਸੀ। ਬਾਕੀ ਇਹਨਾਂ ਗੱਲਾਂ ਦੇ ਸਰਕਾਰ ਵੱਲੋਂ ਗੌਰ ਕੀਤੀ ਜਾਵੇਗੀ ਕਿ ਨਹੀਂ, ਇਸ ਦਾ ਕੋਈ ਪਤਾ ਨਹੀਂ, ਕਿਉਂਕਿ ਬਲੋਕੋ ਸ਼ਕੇਰਦਾ ਕੋਲ ਸਿਰਫ ਇੱਕ ਹੀ MP ਹੈ, ਇਸ ਲਈ ਸਰਕਾਰ ਜ਼ਿਆਦਾ ਕੇਅਰ ਨਹੀਂ ਕਰਦੀ। ਜਿਹੜੇ ਕਾਨੂੰਨ ਬਦਲ ਰਹੇ ਹਨ, ਇਸ ਬਾਰੇ ਆਪਣੇ ਰਾਸ਼ਟਰਪਤੀ ਮਾਰਸੇਲੋ ਥੋੜ੍ਹੇ ਗੰਭੀਰ ਲੱਗ ਰਹੇ ਹਨ। ਪਿਛਲੇ ਵੀਕ ਆਪਾਂ ਗੱਲ ਕੀਤੀ ਸੀ ਕਿ ਰਾਸ਼ਟਰਪਤੀ ਨੂੰ ਡਰ ਹੈ ਕਿ ਜੇਕਰ ਇਮੀਗ੍ਰਾਂਟਸ ਪੁਰਤਗਾਲ ਵਿੱਚ ਭਾਰੀ ਮਾਤਰਾ ਵਿੱਚ ਚਲੇ ਜਾਂਦੇ ਹਨ ਤਾਂ ਪੁਰਤਗਾਲ ਦੀ ਇਕਨੋਮੀ ਕਲੈਪਸ ਹੋ ਸਕਦੀ ਹੈ। ਰਾਸ਼ਟਰਪਤੀ ਨੇ ਇੱਕ ਹੋਰ ਗੱਲ ਆਖੀ ਹੈ ਕਿ ਪੜ੍ਹੇ ਲਿਖੇ ਲੋਕ ਅਤੇ ਇਕਨੋਮਿਕ ਐਕਸਪਰਟ ਇਸ ਗੱਲ ਨੂੰ ਜ਼ਰੂਰ ਗੰਭੀਰਤਾ ਨਾਲ ਵਿਚਾਰਨ ਅਤੇ ਆਪਣੀ ਰਾਏ ਦੇਣ। ਦੇਖਣ ਤੋਂ ਲੱਗ ਰਿਹਾ ਹੈ ਕਿ ਰਾਸ਼ਟਰਪਤੀ ਆਪਣੇ ਸਾਈਨ ਕਰਨ ਤੋਂ ਪਹਿਲਾਂ ਇਹਨਾਂ ਕਾਨੂੰਨਾਂ ਨੂੰ ਹਰ ਪੱਖ ਤੋਂ ਵਿਚਾਰਨਾ ਚਾਹੁੰਦੇ ਹਨ। ਜਦੋਂ ਦਾ ਮੈਂ ਰਾਸ਼ਟਰਪਤੀ ਹੋਰਾਂ ਨੂੰ ਦੇਖ ਰਿਹਾ ਹਾਂ ਜਾਂ ਇਹਨਾਂ ਦੀ ਪਹਿਲਾਂ ਦੀ ਰਾਜਨੀਤੀ ਦੇਖੀਏ ਤਾਂ ਇਹ ਕਾਫੀ ਹੱਦ ਤੱਕ ਲੋਕਾਂ ਦੇ ਹੱਕ ਦੀ ਗੱਲ ਕਰਦੇ ਹਨ। ਬਾਕੀ ਦੇਖਦੇ ਹਾਂ ਕੀ ਬਣਦਾ। ਰਾਸ਼ਟਰਪਤੀ ਹੋਣਾ ਦਾ ਕਾਰਜਕਾਲ ਹੋਰ 6 ਮਹੀਨੇ ਰਹਿ ਗਿਆ ਹੈ। ਜਨਵਰੀ 2025 ਵਿੱਚ ਵੋਟਾਂ ਹਨ। ਪੁਰਤਗਾਲ ਦੀ ਸਰਕਾਰੀ ਨਿਊਜ਼ ਏਜੰਸੀ ਵੱਲੋਂ ਇੱਕ ਆਰਟੀਕਲ ਛਾਪਿਆ ਗਿਆ ਹੈ, ਜਿਸ ਵਿੱਚ ਉਹਨਾਂ ਨੇ ਕਾਜ਼ਾ ਦੀ ਇੰਡੀਆ ਦੇ ਸ਼ਿਵ ਕੁਮਾਰ ਸਿੰਘ ਦੇ ਬਿਆਨ ਨੂੰ ਛਾਪਿਆ ਹੈ, ਜਿਸ ਵਿੱਚ ਉਹ ਕਹਿੰਦੇ ਹਨ ਕਿ ਕੋਈ ਵੀ ਪੁਰਤਗਾਲ ਵਿੱਚ ਆ ਕੇ ਇੰਡੀਅਨ ਇੰਨੇ ਘੱਟ ਪੈਸਿਆਂ 'ਤੇ ਕੰਮ ਨਹੀਂ ਕਰਨਾ ਚਾਹੇਗਾ। ਪੁਰਤਗਾਲ ਲੋਕ ਆ ਰਹੇ ਸਨ ਕਿਉਂਕਿ ਕਾਰਡ ਮਿਲ ਜਾਂਦਾ ਸੀ ਅਤੇ ਤੁਸੀਂ ਆਪਣੀ ਫੈਮਿਲੀ ਮੰਗਵਾ ਸਕਦੇ ਸੀ। 7-8 ਸਾਲ ਵਿੱਚ ਤੁਹਾਨੂੰ ਨੈਸ਼ਨੈਲਿਟੀ ਮਿਲ ਜਾਂਦੀ ਸੀ ਅਤੇ ਤੁਹਾਡੇ ਕੋਲ ਯੂਰਪ ਦੇ ਹੋਰ ਦੇਸ਼ਾਂ ਵਿੱਚ ਕੰਮ ਕਰਨ ਦੀਆਂ ਅਤੇ ਰਹਿਣ ਦੀਆਂ ਓਪਰਚੁਨਿਟੀਜ਼ ਵੱਧ ਜਾਂਦੀਆਂ ਸੀ। ਪਰ ਜਦੋਂ ਕਿ ਹੁਣ ਸਰਕਾਰ ਇਹ ਸਾਰਾ ਕੁਝ ਬਦਲਣ ਜਾ ਰਹੀ ਹੈ ਤਾਂ ਲੋਕ ਪੁਰਤਗਾਲ ਵਿੱਚ ਨਹੀਂ ਆਉਣਗੇ ਅਤੇ ਪੁਰਤਗਾਲ ਨੂੰ ਇਸ ਦਾ ਨੁਕਸਾਨ ਹੋ ਸਕਦਾ ਹੈ। ਬੰਗਲਾਦੇਸ਼ੀ ਕਮਿਊਨਿਟੀ ਦੇ ਲੀਡਰ ਹਨ ਆਲਮ ਕਜ਼ੋਈ। ਉਹਨਾਂ ਦਾ ਕਹਿਣਾ ਹੈ ਕਿ ਇਹਨਾਂ ਕਾਨੂੰਨਾਂ ਨਾਲ ਪੁਰਤਗਾਲ ਵਾਪਿਸ 2007 ਵਾਲੇ ਟਾਈਮ ਵਿੱਚ ਚਲਾ ਜਾਵੇਗਾ। ਉਹਨਾਂ ਕਿਹਾ ਕਿ ਬਹੁਤ ਸਾਰੇ ਇਮੀਗ੍ਰਾਂਟਸ ਪੁਰਤਗਾਲ ਵਿੱਚ ਸਟਕ ਹੋਏ ਬੈਠੇ ਹਨ ਕਿਉਂਕਿ ਉਹਨਾਂ ਦੇ ਕਾਰਡ ਖਤਮ ਹੋ ਚੁੱਕੇ ਹਨ ਅਤੇ ਉਹ ਵਾਪਸ ਆਪਣੀ ਫੈਮਿਲੀ ਨੂੰ ਮਿਲ ਨਹੀਂ ਸਕਦੇ ਅਤੇ ਕਾਨੂੰਨਾਂ ਦੇ ਬਦਲਣ ਨਾਲ ਆਪਣੀ ਫੈਮਿਲੀ ਨੂੰ ਛੇਤੀ ਮੰਗਵਾ ਵੀ ਨਹੀਂ ਸਕਦੇ। ਵੱਖ-ਵੱਖ ਲੀਡਰ ਆਪਣਾ ਰੋਸ ਜਤਾ ਰਹੇ ਹਨ। ਜਦੋਂ ਵੀ ਆਪਾਂ ਟਿਕਟੋਕ ਜਾਂ YouTube ਤੇ ਲਾਈਵ ਆਉਂਦੇ ਹਾਂ, ਸਾਰੇ ਜ਼ਰੂਰ ਜੁੜਿਆ ਕਰੋ ਅਤੇ ਆਪਣੇ ਵਿਚਾਰ ਦਿਆ ਕਰੋ। ਨੈਸ਼ਨੈਲਿਟੀ ਵਾਲੇ ਕਾਨੂੰਨ 'ਤੇ ਬਹਿਸ ਸ਼ੁੱਕਰਵਾਰ ਨੂੰ ਹੋਵੇਗੀ। ਕਿਸੇ ਦੀ ਵੀ ਵੀਡੀਓ ਦੇਖ ਕੇ ਕਿਸੇ ਵੀ ਨਤੀਜੇ 'ਤੇ ਨਾ ਪਹੁੰਚੋ। ਕਾਨੂੰਨ ਬਣਾਉਣੇ ਅਤੇ ਰਾਜਨੀਤੀ ਬਹੁਤ ਵੱਖਰੇ ਤਰ੍ਹਾਂ ਦੇ ਸਿਸਟਮ ਹੁੰਦੇ ਹਨ। ਜਿੱਦਾਂ ਆਪਣੇ ਹਰ ਗੱਲ ਵਿੱਚ ਕਹਿ ਦਿੰਦੇ ਹਨ, ਚੱਕ ਲਓ ਧਰ ਲਓ। ਡਿਪਲੋਮੈਟ ਸਿਸਟਮ ਇੱਦਾਂ ਨਹੀਂ ਚੱਲਦਾ। ਇੱਕ ਵਿਚਾਰ ਸਾਂਝਾ ਕਰਦਾ, ਸ਼ਾਇਦ ਤੁਸੀਂ ਉਹਦੇ ਨਾਲ ਸਹਿਮਤ ਹੋਵੋ। ਮੰਨ ਲਓ ਕਿ ਤੁਸੀਂ ਕਿਸੇ ਵੀ ਰਾਜਨੀਤੀ ਪਾਰਟੀ ਕੋਲ 1000 ਬੰਦਾ ਲੈ ਕੇ ਜਾਂਦੇ ਹੋ, ਪਰ ਉਹਨਾਂ ਵਿੱਚੋਂ 50 ਬੰਦਿਆਂ ਕੋਲ ਨੈਸ਼ਨੈਲਿਟੀ ਹੈ ਅਤੇ ਉਹ 50 ਬੰਦੇ ਵੋਟ ਪਾ ਸਕਦੇ ਹਨ। ਉਸ ਪਾਰਟੀ ਨੂੰ ਸਿਰਫ 50 ਬੰਦੇ ਚਾਹੀਦੇ ਹਨ, 1000 ਨਹੀਂ। ਰਾਜਨੀਤੀ ਹਮੇਸ਼ਾ ਆਪਣਾ ਪਹਿਲਾਂ ਸੋਚਦੀ ਹੈ ਕਿ ਤੁਸੀਂ ਉਸ ਨੂੰ ਕੀ ਫਾਇਦਾ ਦੇ ਸਕਦੇ ਹੋ। ਬਾਕੀ ਤੁਸੀਂ ਸਾਰੇ ਸਿਆਣੇ ਹੋ। 2 ਦਿਨ ਤੋਂ ਟੁੱਟਵੀਆਂ ਹੜਤਾਲਾਂ ਕੀਤੀਆਂ ਜਾ ਰਹੀਆਂ ਹਨ। ਖਬਰਾਂ ਮਿਲ ਰਹੀਆਂ ਹਨ ਕਿ ਬਹੁਤ ਸਾਰੇ ਵੀਰਾਂ ਨੂੰ ਕੰਮ ਤੋਂ ਜਵਾਬ ਮਿਲ ਰਹੇ ਹਨ। ਮੇਰੀ ਫਿਰ ਬੇਨਤੀ ਹੈ ਕਿ ਆਪਾਂ ਉਡੀਕ ਕਰੀਏ ਅਤੇ ਇੱਕ ਇਕੱਠੀ ਹੜਤਾਲ ਕਰੀਏ। ਜਿਹੜੇ ਵੀਰਾਂ ਨੂੰ ਕੰਟਰੀ ਆਊਟ ਮਿਲੇ ਹਨ, ਉਹ ਵੀਰ ਜ਼ਰੂਰ ਧਿਆਨ ਨਾਲ ਰਹਿਣ। ਜਿਹੜੇ ਵੀਰਾਂ ਨੇ ਅਪੀਲ ਕੀਤੀ ਹੈ, ਅਪੀਲ ਵਾਲਾ ਪੇਪਰ ਕੋਲ ਰੱਖੋ। ਕਿਸੇ ਦੇ ਪਿੱਛੇ ਲੱਗ ਕੇ ਚੱਕ ਲਓ ਧਰ ਲਓ ਵਿੱਚ ਨਾ ਪਵੋ। ਆਪਣੀ ਸੇਫਟੀ ਖੁਦ ਰੱਖੋ। ਜਿਨ੍ਹਾਂ ਵੀਰਾਂ ਨੂੰ ਰਾਜਨੀਤੀ ਵਿੱਚ ਇੰਟਰਸਟ ਹੈ, ਉਹ ਜ਼ਰੂਰ ਆਪਣੇ WhatsApp ਗਰੁੱਪ ਨਾਲ ਜੁੜੋ। ਹੇਟ ਫੈਲਾਉਣੀ ਬੰਦ ਕਰੋ। ਕਿਸੇ ਦੇ ਖਿਲਾਫ ਵੀਡੀਓ ਨਾ ਪਾਓ। ਆਓ ਸਾਰੇ ਰਲ ਕੇ ਰੋਸ ਜ਼ਾਹਰ ਕਰੀਏ, ਨਾ ਕਿ ਨਫ਼ਰਤ। ਕਮੈਂਟ ਜ਼ਰੂਰ ਕਰੋ। ਅਫਵਾਹਾਂ ਤੋਂ ਬਚੋ। ਪੰਜਾਬੀ ਬੋਲੀ ਜ਼ਿੰਦਾਬਾਦ।